जदों बंदा खत्म होंदा जदों आंदा मैं हाँ ही काबल सा उदों सौंदा बंदा खत्म। जे तू ही काबल है तो फिर रब की होया? रब काबल बनाउंदा है। बाणी जी क्यों गया गतका तारी होई अजा मल उधरिया। हुण गतका की सी? कोठे ते बैठे रहिंदी सी, सप्लाई करी जांदी सी पुठे बन्ने दी। और उन्हें वेख्या जो जाता है तो बेचारी बड़े बारे कर भी कर अंदर तार दे तार दे आंदा है। हूँ गतका भी तर अजामल भी तर गया। वो जो भी कहने बकरे बढ़ी जाता है सदना कसाई भी तर गया। गुरु की नज़र आई जो तो फिर तार ही देंगी। तो इस करके गुरु ने बड़े बड़े प्रूफ दिते। गुरु गोबिंद सिंह के बड़े प्रूफ ने दुनिया च, जीजे के बड़े प्रूफ ने दुनिया च। वो जा रहा से अपना फड़दा फड़दा पीटर, वो चढ़ाउंदा ही नहीं सी, उहनू बेड़े तो नहीं सी चढ़ाउंदा, मारदा सी। उहनू मोढ़ा भी मारिया नाल बह गया। आंदा उत्थे की लैण जाना दरियाज तों? आंदा उत्थे मक्खियां नू लचकन करेगा, मच्छियां नू हुंदा समझ लै। तू मच्छियां दा जाल लई फिरना है, मैं तेनू बंदियां दा जाल अज देण आया, बंदे फड़। और फिर मोढ़े मारी जाए बह गया नाल। तो उस गल ये सी मच्छियां तो उन्हें फड़ेंदियां नहीं सी, ते घर च गरीबी आई हुई सी। तो इतने कि मच्छियां सारी उन्दे जी बन गई। उत्थे आण के रौला पै गया कि जी सुनया कि उन्हें मच्छियां बड़ियां लियांदियां ने, मीर हो गया जी, मीर हो गया जी, मीर हो गया जी, मीर हो गया। क्यों? उहदी जरूरत ही उस वेले उह सी। पर उन्हें हिसाब लाया कि मच्छियां फड़न ते लगा है रात दिन, तो पाप ते पाप करी जांदा, ते इहनूं पुन्न किवें सिखाउणा है। तो उहनूं आंदा मैं तेरा महक मैं नहीं बदलांगा, मैं तेनूं जाल बंदे पकड़न वाला देंगा। जन बंदियां नूं जाल पाए जांदे। हुण पीटर ने मुरदे सराजीत किए। फिर गुरु दे विच ताग ते वह पत्थर नूं लैफ दे सकदा, वह दरख्तां नूं लैफ दे सकदा, वह खंड मरांड दे विच रोशनी पैदा कर सकदा। रब की है? रब की हर चीज़ नूं उल्ट पुल्ट कर दिंदा। जिवें गौतम बैठा होया सी, दोने रूप उनका धार लिया, दिल थोड़ा डोलिया डालिया। तो जो आया तो उन्हें वेख्या कि गोत बंदरों निकल रहा है, उन्हें शराब दे। अल्ले ने आंदा जा सिला हो जा। दूजा बंदा कितों आंदी? तुसी वेखो है तो तुहाडे वर्गे, मैं तो तेनों ही समझिया। उन्हें शराब देता, सिला हो गई। फिर उचारी लगी मेहर कर, मेहर कर, कोई गल नहीं। उन्हें पहला कृष्ण ने आना से, हुण उहदा आपां युग बदल देने। रब नूं कहिंदे आ कि पहलो काल दे राम नूं ते मगरों कृष्ण भेज। ते रब की आवाज आई, चल मैं योगी बदल देना। गल कह योगी बदल, और आपका प्लैन जला बना के टेबल पर रखी बैठे हूँ। हे प्लैन पाड़ दे तो दमा लिख, तू हसया बड़ा आंदा ठीक है तेरे मगर। फिर अल्ले जदों आ पैर लाया उठ गई।
ਹੁਣ ਇਹ ਸੀ ਕਿ ਜਦੋਂ ਰਾਮ ਪੈਰ ਲਾਏਗਾ ਉਸ ਵੇਲੇ ਤੂੰ ਮੁਕਤ ਹੋ ਜਾਏਗਾ। ਤੇ ਉੱਥੇ ਤੁਲਸੀ ਦਾ ਬੂਟਾ ਖੜਾ ਹੋਇਆ ਸੀ, ਹੁਣ ਤੁਲਸੀ ਦੇ ਇਸ ਕਰਕੇ ਬਹੁਤੀ ਪੂਜਾ ਹੈ, ਉਹਦੀ ਰੂਹ ਉਹਦੇ 'ਚ ਬੈਠੀ। ਹੁਣ ਜਵਾਨ ਕੇ ਤੁਲਸੀ ਨੂੰ ਪੈਰ ਲਾਇਆ ਆਪਣੇ ਨੂੰ ਪੱਥਰ ਨੂੰ, ਤਾਂ ਤੁਲਸੀ ਦਾ ਬੂਟਾ ਖੜਾ, ਉਹਦੇ ਵਿੱਚੋਂ ਲਾਈਟ ਬਣੀ। ਫਿਰ ਰਾਮ ਚੰਦਰ ਮਹਾਰਾਜ ਨੇ ਕਿਹਾ ਨਹੀਂ ਹੱਲਿਆ, ਆਂਦਾ ਮੇਰੀ ਇੰਤਜ਼ਾਰ ਕਰ ਰਹੀ ਸੀ ਅਤੇ ਇਹਦੇ ਕਰਕੇ ਉਹਨੇ ਮੈਨੂੰ ਪਹਿਲਾਂ ਆਉਣਾ ਪਿਆ, ਯੋਗੀ ਬਦਲ ਗਿਆ ਇਹਦੇ ਕਰਕੇ। ਇਹ ਜਿਹੜੀਆਂ ਚੀਜ਼ਾਂ ਸਾਰੀਆਂ ਨੇ ਬਦਲ ਜਾਂਦੀਆਂ ਨੇ, ਪਰ ਜਦੋਂ ਉਹਨਾਂ ਦੇ ਮੂੰਹੋਂ ਨਿਕਲਦਾ ਉਹ ਚੀਜ਼ ਹੈ, ਉਹ ਹੀ ਰੱਬ ਮੰਨਦਾ ਹੈ। ਹੁਣ ਜਿਵੇਂ ਮਹਾਰਾਜ ਨੂੰ ਇੱਕ ਦਿਨ ਪੁੱਛਿਆ ਕਿ ਮਹਾਰਾਜ ਰੱਬ ਦਾ ਘਰ ਕਿੱਥੇ ਆ, ਕਿਹਦੇ ਕਾਰਨ ਦਾ? ਪੰਜਵੇਂ ਪਾਤਸ਼ਾਹ ਕਹਿੰਦਾ ਹੈ ਸੰਤ ਰਸਨ ਵਸਈਆ, ਕਹਿੰਦਾ ਰੱਬ ਸੰਤਾਂ ਦੀ ਜ਼ੁਬਾਨ 'ਤੇ ਬੈਠਾ, ਕਹਿੰਦਾ ਮੂੰਹੋਂ ਬੋਲਦੇ ਤਾਂ ਮੋਹਰਾਂ ਲੈ ਜਾਂਦੇ, ਮੂੰਹੋਂ ਬੋਲਦੇ ਤਾਂ ਮੋਹਰਾਂ ਦਾ ਰੱਬ ਆ ਦੁਬਾਰਾ ਥੋੜ੍ਹਾ ਪਾਇਆ। ਸੰਤ ਰਸਨ ਵਸਈਆ, ਕਹਿੰਦਾ ਜਦੋਂ ਗਿਆਨ ਵਾਲਾ ਬੰਦਾ ਬੋਲਦਾ ਰੱਬ ਮੋਹਰਾਂ ਲੈ ਜਾਂਦੇ। ਰੱਬ ਨੇ ਚੀਜ਼ ਬਣਾ ਕੇ ਖਮੋਸ਼ ਬੈਠਾ ਹੈ, ਜਿਹੜੇ ਉਹਦੇ ਪੈਗੰਬਰ ਦਰਵੇਸ਼ ਬੜੇ ਬੜੇ ਵੱਡੇ ਜ਼ਿਲ੍ਹੇ ਆਉਂਦੇ ਨੇ ਉਹ ਫਿਰ ਬਦਲੀ ਜਾਂਦੇ। ਉਹ ਕਈ ਚੀਜ਼ਾਂ ਆਉਂਦੀਆਂ ਨੇ ਉਹਨਾਂ ਨੇ, ਕਈਆਂ ਦੇ ਘਰ ਬੱਚਾ ਨਹੀਂ ਹੋਣਾ ਹੁੰਦਾ। ਇੱਕ ਰਸਾਖੀ ਆਈ, ਕੋਈ ਫਰੀਦ ਸਾਹਿਬ ਕੋਲ ਆਇਆ, ਕਹਿੰਦਾ ਬੱਚਾ ਚਾਹੀਦਾ ਹੈ। ਤੂੰ ਅੱਲਾ ਨੂੰ ਕਹਿੰਦਾ ਅੱਲਾ ਇਹਦੇ ਕਰਮਾਂ 'ਚ ਦੇ ਦੇ, ਤਾਂ ਕਰਮਾਂ 'ਚ ਆਉਂਦਾ ਤਾਂ ਪਹਿਲਾਂ ਹੀ ਦੇ ਦਿੰਦਾ, ਬੱਚਾ ਨਹੀਂ ਹੋਇਆ। ਸਾਲ ਹੋਇਆ ਤਾਂ ਫਿਰ ਆ ਗਏ, ਉਹਨਾਂ ਨੇ ਪੀਰ ਜੀ ਬੱਚਾ ਤਾਂ ਹੋਇਆ ਕੋਈ ਨਹੀਂ। ਅਤੇ ਇੱਕਦਮ ਰੱਬ ਨੂੰ ਕਹਿੰਦਾ ਕਹਿੰਦਾ ਮੈਂ ਤੈਨੂੰ ਅੱਜ ਤੋਂ ਲੈ ਕੇ ਕਹਿਣਾ ਨਹੀਂ ਮੇਰੀ ਬਣਦਾ ਤਾਂ ਤੂੰ। ਇੱਕਦਮ ਰੱਬ ਦੀ ਆਵਾਜ਼ ਆਈ ਫਰੀਦ, ਕਹਿੰਦਾ ਆਪਦੇ ਲਫ਼ਜ਼ ਸਮਝ, ਤੂੰ ਮੈਨੂੰ ਨਹੀਂ ਸੀ ਕਿਹਾ ਬੱਚਾ ਦੇ ਦੇ, ਤੂੰ ਕਿਹਾ ਸੀ ਇਹਦੇ ਕਰਮਾਂ 'ਚ ਹੈ ਤੇ ਦੇ ਦੇ, ਕਹਿੰਦਾ ਕਰਮਾਂ 'ਚ ਹੈ ਨਹੀਂ ਬੱਚਾ। ਕਹਿੰਦਾ ਲਫ਼ਜ਼ ਵਾਪਸ ਲੈ, ਅੱਜ ਤੋਂ ਲੈ ਕੇ ਤੂੰ ਮੈਨੂੰ ਕਹਿੰਦਾ ਰਹੇਗਾ ਤਾਂ ਮੈਂ ਮੰਨਦਾ ਰਹਾਂ। ਕਹਿੰਦਾ ਮੈਂ ਤੇਰੀ ਜ਼ੁਬਾਨ 'ਤੇ ਬੈਠਾ ਹੈ। ਇਸ ਕਰਕੇ ਭਗਤਾਂ ਨਾਲ ਰੱਬ ਬਹੁਤਾ ਪਿਆਰ ਕਰਦਾ, ਭਗਤਾਂ ਨੂੰ ਦੁਨੀਆ ਦੇ ਉੱਤੇ ਹਰ ਚੀਜ਼ ਰੱਬ ਨੇ ਬਣਾ ਦਿੱਤੀ ਹੈ, ਉਹ ਭੰਨ ਤੁੜਾਉਂਦੀ ਰਹਿੰਦੀ ਕਿਹੜੀ। ਹੁਣ ਦੇ ਕਰਮਾਂ 'ਚ ਲਿਖਿਆ ਰੋਗ ਆਉਂਦਾ, ਜਾ ਮਿਹਰ ਹੋ ਗਈ, ਉਹ ਦੂਜੇ ਦਿਨਾਂ ਤੋਂ ਮੈਂ ਤਕੜਾ। ਉਹਦੇ ਕਰਮਾਂ 'ਚ ਬੱਚਾ ਨੇ ਤਾਂ ਜਾ ਤੈਨੂੰ ਰੱਬ ਬੱਚਾ ਬੱਚਾ ਹੋ। ਉਹਦੇ ਕਰਮਾਂ 'ਚ ਗਰੀਬੀਆਂ ਦਾ ਜਾ ਮਿਹਰ ਹੋ ਗਈ। ਅੱਜ 24 ਘੰਟੇ ਜਿਹੜਾ ਰੱਬ ਨਾਲ ਪਿਆਰ ਕਰਦਾ, ਭਗਤ ਹੋਇਆ, ਸੰਤ ਹੋਇਆ, ਖਾਲਸਾ, ਜਿਹੜੀ ਵੱਡੀਆਂ ਤਾਕਤਾਂ ਨੇ, ਉਹ ਰੱਬ ਦੀਆਂ ਕੀਤੀਆਂ ਨੂੰ 24 ਘੰਟੇ ਆਪਦੇ ਤਰੀਕੇ ਨਾਲ ਚਲਾਉਂਦੇ ਰਹਿੰਦੇ ਤਾਂ ਰੱਬ ਮੰਨਦਾ ਰਹਿੰਦਾ। ਉਹ ਰੱਬ ਖਮੋਸ਼, ਜੇ ਮੀਂਹ ਪਾਉਂਦਾ ਦੋ ਵੀ ਬੰਦੇ ਨੇ ਕਹਿਣ, ਹਨੇਰੀ ਆਉਂਦੀ ਤਾਂ ਕਈਆਂ ਦੀ ਖੁਰਾਕ ਹੀ ਹਨੇਰੀ ਨਾਲ ਮਿੱਟਾ ਘੱਟਾ ਜਾਂਦਾ, ਉਹ ਫਿਰ ਉਹ ਘੱਟਾ ਸੱਪ ਚੱਟਦੇ ਨੇ ਉੱਥੇ ਉਹਨਾਂ ਦੀ ਖੁਰਾਕ ਹੋਏ। ਕਈ ਚੀਜ਼ਾਂ ਹਨੇਰੀ 'ਚ ਆਉਂਦੀਆਂ ਨੇ, ਕਈ ਚੀਜ਼ਾਂ ਮੀਂਹ ਦੇ ਵਿੱਚ ਆਉਂਦੀਆਂ ਨੇ, ਥੱਲੇ ਖੁਰਾਕ ਹੈ ਉਹਨਾਂ ਦੀ। ਅਤੇ ਇਸ ਕਰਕੇ ਜਿਹੜੇ ਲਫ਼ਜ਼ ਬਣੇ ਹੋਏ ਨੇ, ਖਾਲਸਾ ਬੜੀ ਵੱਡੀ ਚੀਜ਼ ਦਾ ਨਾਂ ਹੈ। ਖਾਲਸਾ ਗੁਆਮ ਨਹੀਂ ਕਿ ਚਿੰਨ੍ਹ ਰੱਖ ਕੇ ਖਾਲਸਾ ਬਣ ਕੇ ਬਹਿ ਜਾਓ, ਖਾਲਸੇ ਦੇ ਅੰਦਰੋਂ ਹਰ ਚੀਜ਼ ਗਾਇਬ ਹੋਈ ਹੋਵੇਗੀ, ਗਿਆਨ ਹੋਏਗਾ। ਗੋਬਿੰਦ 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 24 ਘੰਟੇ ਗੋਬਿੰਦ, ਅਤੇ ਜਿੱਥੇ ਇਹ ਚੀਜ਼ ਨਹੀਂ ਹੋਏਗੀ ਉੱਥੇ ਖਾਲਸਾ ਨਹੀਂ ਹੋਏਗਾ। ਅਤੇ ਇਸ ਕਰਕੇ ਬ੍ਰਹਮ ਦਾ ਹੀ ਨਾਂ ਖਾਲਸਾ ਧਰਿਆ ਗਿਆ, ਬ੍ਰਹਮ ਦਾ ਹੀ ਨਾਂ ਸੰਤ ਧਰਿਆ ਗਿਆ, ਬ੍ਰਹਮ ਦਾ ਹੀ ਨਾਂ ਰਿਸ਼ੀ ਧਰਿਆ ਗਿਆ, ਬ੍ਰਹਮ ਨੂੰ ਮੁਨੀ ਕਹਿਤਾ। ਜਿਹਦੇ ਅੰਦਰ ਰੱਬ ਦੀ ਤਾਕਤ ਦਾ ਪ੍ਰਕਾਸ਼ ਹੋ ਗਿਆ ਉਹ ਹੀ ਮੁਨੀ ਬਣ ਗਿਆ, ਉਹ ਹੀ ਰਿਸ਼ੀ ਬਣ ਗਿਆ, ਉਹ ਹੀ ਖਾਲਸਾ ਬਣ ਗਿਆ, ਉਹਨੂੰ ਹੀ ਆਪਦੇ ਤਰੀਕੇ ਨਾਲ ਸੰਤ ਕਹਿਤਾ।